कुत्ता नहीं या मुंह ते मारो हो दे पड़ जाएगी यकीन करो हाय हाय कुत्ती दे वजदी नहीं कि मुंह ते नहीं ना वजदी ਹਾਏ ना जरा ये जो जवाकां नु आने आ घरों निकल पैंदे जवाक ना छड्डिया ही नहीं उरा सेवे हो जा छड्ड के ਤੁਹਾਨੂੰ ਚੰਬੜ ਜੇ ਚੰਗੀ ਕਮਾਲ ਹੈ ਆਹੋ ਜਾ ਚੱਲ ਸੱਸੀ ਮਾਰੇ ਤੇ ਜੇ ਤਾਂ ਕਾਈ ਤੂੰ ਪਰਾਂ ਆ ਜਾ ਕਿਤੇ ਹੋਰ ਨਾ ਕਾਈ ਨੂੰ ਇਹ ਭਜਣਾ ਮੁੜ ਕੇ ਕੁੱਤੀ ਨੇ ਕਿਸੇ ਪਾਸੇ ਨਹੀਂ ਚਾਚਾ ਜੀ ਤੁਹਾਡੇ ਕੋਲ ਨਹੀਂ ਭੱਜਿਆ ਜਾਣਾ ਤੁਸੀਂ ਪਾਸੋਂ ਤੁਹਾਡੇ ਕੋਲ ਭੱਜਿਆ ਕੋਈ ਨਹੀਂ ਜਾਣਾ ਜੇ ਉਹਨੇ ਤੁਹਾਨੂੰ ਵੀ ਪੈ ਜਾਣਾ ਬਾਹਰ ਜੋ ਕੰਜਰ ਤੇਰੇ ਮੋੜ ਆ ਜਿਹੜੇ ਜਾਂਦੇ ਨਹੀਂ ਕਿ ਤੇ ਨਾ ਨਿਕਲੋ ਕਰੋ ਹੈ जीभ आ गई जीभ फड़ी ਹਾਏ ਹਾਏ ਇਹ ਭਜਣਾ ਹੈ ਕੋਈ ਪੈਣਾ ਕਿ ਬੰਦੇ ਨੂੰ ਤੂੰ ਚੱਲ ਜਾ ਸੇਵੇ ਭੱਜਿਆ ਚਾਚਾ ਜੀ ਕੋਲ ਭੱਜਿਆ ਵੀ ਨਹੀਂ ਜਾਣਾ ਕੌਣ ਤੁਹਾਨੂੰ ਵੀ ਪੈ ਜਾਣਾ ਹੈ ਸਾਡੇ ਘਰ ਡਾਂਗ ਵੀ ਕੋਨੀ ਨੇ ਕਿਸੇ ਦੇ ਵਿੱਚ ਤੇ ਡਾਂਗਾ ਰੱਖੀਆਂ ਵੀ ਕੋਨੀ ਹਾਏ ਗਾਈ ਤੇ ਚਲ ਕੀ ਗਾਈ ਨੂੰ ਖਾ ਗਿਆ ਸਿਰ 'ਚ ਸੇਵੇ ਕਰੇ ਇਹਨੇ ਭਜਣੇ ਮੁੜ ਕੇ ਮਾਰੋ ਮਾਰੋ ਇਹਨੂੰ ਖਿਜੀ ਧਿਆਨੂੰ ਨਾ ਪੈ ਜੇ ਛੱਡੋ ਲੱਗੀ ਸਵਾਦ ਹੀ ਤੁਹਾਡੇ ਕੋਲ ਜਾਣਾ ਸਵਾਦ ਹੀ ਯਾਰ ਸੇਵਾ ਸੇਵੇ ਤੇ ਵੱਜਦੀ ਨਹੀਂ ਡਾਂਗ ਵੱਜਦੀ ਦਿੱਤੀ ਨਹੀਂ ਏ अभी कोई भुगा ਓਏ ਉਹਨੇ ਭੁੱਗਾ ਜਾਮ ਇਧਰ ਕੋਈ ਹੋਰ भुगा टूट गया है ਜੀਭ ਵੜ ਗਿਆ ਸਾਰੀ ਖਾ ਗਈ ਗਾਂ ਨੂੰ ਖਾ ਗਈ ਇਹ ਛੱਡਦੀ ਨਹੀਂ ਜਵਾਕਾਂ ਨੂੰ ਕਹਿੰਦਾ ਗਲੀ ਚ ਨਾ ਨਿਕਲੋ ਆਹ ਹਾਲ ਹੁੰਦਾ ਜਿਹੜੇ ਜਗਾਈ ਨੂੰ ਨਹੀਂ ਖਾ ਵੀਰ ਤੂੰ ਪਰੇ ਹੋ ਜਾ ਇਹਨੇ ਭੱਜਣਾ ਫੇਰ ਜੂ ये कुड़ी है मुंह लग गया लहू लग गया मुंह ਹੋਰ ਤੁਸੀਂ ਪਾਸੇ ਹੋ ਜਾਓ ਹਾਂ ਸੇਵੇ ਤੂੰ ਪੁੱਛ ਨਹੀਂ ਢਾਲਿਆ ਤੈਨੂੰ ਤੁਹਾਨੂੰ ਨਹੀਂ ਛੱਡਣਾ ਉਹਨੇ ਤਾਂ ਗਾਈ ਨਹੀਂ ਏਡੀ ਵੱਡੀ ਬਚਣ ਦੇਈ ਤੁਸੀਂ ਪਰਾਂ ਹੋ ਜਾਓ ਚਾਚਾ ਜੀ ਹੈਵੇਂ ਸੇਵਾ ਉਹ ਜਗਾ ਪਾਗਲ ਵਾਲੀ ਗੱਲ ਚਾਚਾ ਜੀ ਤੁਸੀਂ ਇਹਦੇ ਕੋਠੇ ਤੇ ਚੜ ਕੇ ਨਾ ਤੇ ਕੁੱਤੀ ਦੇ ਉੱਤੇ ਮਾਰੋ ਕੁਛ ਕੋਠੇ ਤੇ ਚੜ ਜਾਓ ਇੱਥੇ ਵੱਟਾ ਨਹੀਂ ਹੈਗਾ ਓਏ ਹਾਲ ਕੁੱਤੀ ਦੇ ਕੋਠੇ ਤੇ ਚੜ ਜਾਓ ਕੋਠੇ ਤੇ ਚੜ ਕੇ ਉੱਤੇ ਮਾਰੋ ਇਹਨੂੰ। हाँ ओए ਇਹਨਾਂ ਨੇ ਘਰ ਦਾ ਰੱਖਿਆ ਨਾ ਕਰਦੀ ਕੁੱਤੀ ਹੈ ਜਵਾਕ ਵੇ ਜਿਹੜੇ ਇੱਥੋਂ ਬਾਹਰ ਟੱਪਦੇ ਨੇ ਕੋਠੇ ਤੇ ਚੜ ਵੱਟਾ ਮਾਰੋ ਸਿਰ ਚ ਦੇ जानो का सिरे का नहीं जाओ तो पड़ के आओ तो ਤੂੰ ਆਦੀ ਕੋ ਲੰਮਾ ਡਾਂਗ ਲਿਆ ਲੰਮਾ ਦਾਗ ਪਹੁੰਚਣੀ ਕੋਈ ਨਹੀਂ ਖਾ ਗਿਆ ਜਾਮ ਬਚਣ ਲੱਗੀ ਗਾਈ ਦੀ ਜੀਭ ਖਾ ਗਈ ਜੀ ਉਹ ਖਾ ਗਈ ਇੱਟ ਲਿਆ ਉੱਤੇ ਦੇ ਆਵਾਜ਼ ਬੜਾ ਛੱਡਦੀ ਏ ਅਗੇ ਬਾਲਾ ਟੁੱਟ ਗਿਆ ਲੰਮਾ ਹੋਇਆ ਕੋਈ ਚੀਜ਼ ਹੋਈ ਹਾਏ ਮਰ ਗਈ ਗਾਂ ਤੇ ਮਾਰੇ ਬਚਣ ਲੱਗੀ ਜੀਭ ਖਾ ਗਈ ਹੁੰਦੀ दावा हो गया दूसरा है सच मार हां बेटा बड़ा ਹਾਂ ये टूट गया को देखो ਨਹੀਂ ਕੋਣਾ ਕਸੂਰ ਦਾ ਆਪਣੇ ਕੁੱਤਾ ਆਇਓ ਖਾਨ ਦੇ ਪੈ ਗਿਆ ਗਾਂ ਉਹ ਖਾ ਗਏ ਜਵਾਕ ਜਿਹੜੇ ਟੱਪਦੇ ਨੇ